ਹਾਂਜੀ, ਇਹ ਵੀਡੀਓ ਹੈਗੀ ਜੀ ਏਅਰਪੋਰਟ 'ਤੇ। ਏਅਰਪੋਰਟ 'ਚ ਕੁਛ ਕੁ ਕਾਮਨ ਦਿੱਕਤਾਂ ਆਉਂਦੀਆਂ ਨੇ ਜੀ, ਜਦੋਂ ਆਪਾਂ ਕਨੈਕਟ ਕਰਦੇ ਹਾਂ ਜਾਂ ਕਈ ਵਾਰ ਵੈਸੇ ਹੀ ਸਾਊਂਡ ਵਗੈਰਾ ਦੀ ਕਈ ਦਿੱਕਤ ਆਉਂਦੀਆਂ। ਆਪਾਂ ਇਹਨਾਂ ਦਾ ਹੱਲ ਦੱਸਾਂਗੇ ਤੁਹਾਨੂੰ ਅੱਜ ਦੀ ਵੀਡੀਓ ਵਿੱਚ। ਅਤੇ ਫਸਟ ਦਿੱਕਤ ਆਉਂਦੀ ਹੈ ਕਈ ਵਾਰ ਜੀ, ਆਪਣਾ ਏਅਰਪੋਰਟ ਨੇ ਜਦੋਂ ਆਪਾਂ ਕਨੈਕਟ ਕਰਦੇ ਹਾਂ ਤਾਂ ਇੱਕ ਵਾਰ ਇੱਕ ਕਨੈਕਟ ਹੋ ਜਾਂਦਾ ਅਤੇ ਦੂਸਰੇ 'ਚ ਆਵਾਜ਼ ਨਹੀਂ ਆਉਂਦੀ। ਫਿਰ ਦੂਜੀ ਵਾਰ ਕਨੈਕਟ ਕਰਦੇ ਹਾਂ, ਦੂਸਰਾ ਕਨੈਕਟ ਹੋ ਜਾਂਦਾ, ਫਿਰ ਦੂਜੇ 'ਚ ਆਵਾਜ਼ ਨਹੀਂ ਆਉਂਦੀ। ਤਾਂ ਇਹਨਾਂ ਨੂੰ ਆਪਾਂ ਨੂੰ ਪੇਅਰ ਕਰਨਾ ਪੈਂਦਾ ਜਾਂ ਕਹਿ ਲਓ ਰੀਸੈਟ ਕਰਨਾ ਪੈਂਦਾ। ਤਾਂ ਉਸ ਦੇ ਲਈ ਆਪਾਂ ਨੂੰ ਇਹ ਦੋਨੋਂ ਬਟਨ, ਜਿਹਦੇ ਟੱਚ ਸੈਂਸਰ ਆ ਉਹਦੇ ਟੱਚ ਵਾਲੇ, ਅਤੇ ਇਹਦੇ ਫਿਜੀਕਲ ਬਟਨ ਆ ਤਾਂ ਫਿਜੀਕਲ, ਠੀਕ ਹੈ ਜੀ। ਇਹਨਾਂ ਨੂੰ ਇੱਦਾਂ ਪ੍ਰੈਸ ਕਰਕੇ ਰੱਖਣਾ ਜੀ, 507 ਮਿੰਟ ਤੱਕ ਜੋ ਹੈ ਪ੍ਰੈਸ ਕਰਕੇ ਰੱਖਣਾ, ਜਿਸ ਨਾਲ ਇਹ ਆਪਸ 'ਚ ਜੋ ਹੈ ਪੇਅਰ ਹੋ ਜਾਣਗੇ। ਅਤੇ ਫਿਰ ਤੁਸੀਂ ਨੇ ਫਿਰ ਇਹਨੂੰ ਡੱਬੀ 'ਚ ਪਾ ਕੇ ਅਤੇ ਦੁਬਾਰਾ ਕਨੈਕਟ ਕਰਕੇ ਦੇਖਣਾ, ਤਾਂ ਇਹ ਜੀ ਪ੍ਰੋਬਲਮ ਸੋਲਵ ਹੋ ਜਾਏਗੀ 100%। ਅਤੇ ਥਰਡ ਆਉਂਦੀ ਹੈ ਜੀ ਆਪਣੀ ਜੋ ਹੈ ਵੋਇਸ ਵਾਲੀ। ਕਈ ਵਾਰ ਆਪਾਂ ਵਾਰ ਚਲਾ ਰਹੇ ਹੁੰਦੇ ਹਾਂ ਜਿਹੜੇ ਈਅਰਫੋਨ, ਆਪਾਂ ਨੂੰ ਦਿੱਕਤ ਆਉਂਦੀ ਹੈ ਕਿ ਉਹ ਆਵਾਜ਼ ਘੱਟ ਆਉਣ ਲੱਗ ਜਾਂਦੀ। ਆਪਾਂ ਦੂਸਰੇ 'ਚ ਕਨੈਕਟ ਕਰਕੇ ਦੇਖਦੇ ਹਾਂ ਤਾਂ ਆਵਾਜ਼ ਵਧੀਆ ਆ ਰਹੀ ਹੁੰਦੀ ਹੈ। ਅਤੇ ਇਸ ਦਾ ਹੱਲ ਇਹ ਹੈ ਜੀ, ਜਿੱਦਾਂ ਕਿ ਆਪਣੇ ਹੈ ਨਾ ਡਿਵਾਈਸ ਐਡ ਪਈ ਹੁੰਦੀ ਹੈ, ਜਿੱਦਾਂ ਇਹ ਦੇਖੋ ਜੀ ਏਅਰਪੋਰਟ 131 ਜੋ ਐਡ ਪਏ ਆ। ਤਾਂ ਆਪਾਂ ਇਹਨੂੰ ਕੀ ਕਰਨਾ ਜੀ, ਸਿੰਪਲੀ ਇਹਨਾਂ ਨੂੰ ਫੋਰਗੇਟ ਕਰਨਾ ਜੀ, ਅਨਪੇਅਰ ਕਰ ਦੇਣਾ। ਕਿਸੇ 'ਚ ਫੋਰਗੇਟ ਆਊਗਾ, ਕਿਸੇ 'ਚ ਅਨਪੇਅਰ, ਠੀਕ ਹੈ ਜੀ। ਇਹਦੇ ਨਾਲ ਇਹ ਦੁਬਾਰਾ ਫਿਰ ਕਨੈਕਟ ਕਰਕੇ ਜੋ ਹੈ ਇਹ ਪ੍ਰੋਬਲਮ ਸੋਲਵ ਹੋ ਜਾਏਗੀ। ਅਤੇ ਥਰਡ ਇੱਕ ਦਿੱਕਤ ਹੋਰ ਆਉਂਦੀ ਆ ਜੋ ਇਸ ਨਾਲ ਹੀ ਸੋਲਵ ਹੋ ਜਾਏਗੀ। ਉਹ ਆਉਂਦੀ ਹੈ ਕਈ ਵਾਰ ਕਨੈਕਟ ਦਿਖਾ ਰਿਹਾ ਹੁੰਦਾ ਵੀ ਕਨੈਕਟ ਨੇ ਏਅਰਪੋਰਟ, ਬਟ ਆਵਾਜ਼ ਨਹੀਂ ਆ ਰਹੀ ਹੁੰਦੀ। ਜਦੋਂ ਆਪਾਂ ਦੂਜੀ ਡਿਵਾਈਸ 'ਚ ਕਨੈਕਟ ਕਰਕੇ ਦੇਖਦੇ ਹਾਂ ਤਾਂ ਉਹ ਫੋਨ 'ਚ ਸਿੰਪਲੀ ਚੱਲ ਜਾਂਦੇ ਆ ਇਹ ਏਅਰਪੋਰਟ, ਮਤਲਬ ਆਵਾਜ਼ ਵਗੈਰਾ ਸਹੀ ਆਉਂਦੀ ਆ। ਬਟ ਜੇ ਆਪਣੇ ਵਾਲੇ 'ਚ ਕਨੈਕਟ ਕਰਦੇ ਹਾਂ ਤਾਂ ਆਵਾਜ਼ ਨਹੀਂ ਆਉਂਦੀ, ਕਨੈਕਟ ਦਿਖਾ ਰਹੇ ਹੁੰਦੇ ਆ ਵੀ ਕਨੈਕਟਡ ਆ ਡਿਵਾਈਸ ਨਾਲ। ਅਤੇ ਉਸ ਦੇ ਲਈ ਵੀ ਸੇਮ ਹੀ ਹੱਲ ਆ ਜੋ ਮੈਨੂੰ ਤੁਹਾਨੂੰ ਇਹ ਦੱਸਿਆ ਫੋਰਗੇਟ ਵਾਲਾ ਜਾਂ ਅਨਪੇਅਰ ਵਾਲਾ, ਸੇਮ ਹੀ ਹੱਲ ਹੈ। ਸੋ ਇਹ 2-3 ਕਾਮਨ ਦਿੱਕਤਾਂ ਸੀਗੀਆਂ ਜੀ ਜੋ ਕਿ ਏਅਰਪੋਰਟ 'ਚ ਆਉਂਦੀਆਂ ਨੇ। ਅਤੇ ਬਾਕੀ ਜਿਹੜੇ ਭਰਾ ਨੂੰ ਕੋਈ ਹੋਰ ਦਿੱਕਤ ਆ ਰਹੀ ਉਹ ਤਾਂ ਨੀਚੇ ਕਮੈਂਟ ਕਰ ਸਕਦਾ। ਅਤੇ ਬਾਕੀ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ।